ਬਾਬਾ ਅਕਾਲ
ਆਫੀ
ਪ੍ਰਗਟ ਭਈ ਸਗਲੇ ਜੁਗ ਅੰਤਰ ਪ੍ਰਗਟ ਭਈ ਸਗਲੇ ਜੁਗ ਅੰਤਰ ਗੁਰੂ ਨਾਨਕ
प्रगट भई सगले जुगे प्रगट भई सगले जुगे गुरु नानक की वडियाई गुरु नानक की वडियाई प्रगट भई प्रभु बाणी शब्द सुभाख्या प्रभु बाणी शब्द सुभाख्या शब्द सुभाख्या गावो सुनो पढ़ो नित पहाई गावो सुनो Thank you.
ਸਾਚਾ ਸਾਹਿਬ ਅਮਿਤ ਵਡਾਈ। ਸਾਚਾ ਸਾਹਿਬ ਅਮਿਤ ਵਡਾਈ, ਭਗਤ ਬਸ਼ਰ ਦਇਆ ਸਕਲੇ ਜੁਗ ਅੰਦਰ।
ਪਤ ਤੇ ਉਧਾਰਨ ਸਤਗੁਰ ਮੇਰਾ ਮੋਹਿ ਤਿਸ ਕਾ ਪਰਵਾਸਾ। ਪਤ ਤੇ ਉਧਾਰਨ ਸਤਗੁਰ ਮੇਰਾ ਮੋਹਿ ਤਿਸ ਕਾ ਪਰਵਾਸਾ। ਪਤ ਤੇ ਉਧਾਰਨ ਸਤਗੁਰ ਸੱਚੇ ਸਾਹਿਬ ਬਖਸ਼ ਲਏ ਸਭ ਸੱਚੇ ਸਾਹਿਬ। ਸੁਣ ਨਾਨਕ ਕੀ ਅਰਦਾਸ, ਸੁਣ ਨਾਨਕ ਕੀ ਅਰਦਾਸ। ਪਤ ਤੇ ਉਧਾਰਨ ਸਤਗੁਰ ਮੇਰਾ ਮੋਹਿ ਤਿਸ ਕਾ ਪਰਵਾਸਾ। ਪਤ ਤੇ ਉਧਾਰਨ ਸਤਗੁਰ ਮੇਰਾ ਮੋਹਿ ਤਿਸ ਕਾ ਪਰਵਾਸਾ। ਸਭ ਸੰਸਾਰ
ਸਤਿ ਸ਼੍ਰੀ ਅਕਾਲ।
ਕਰ ਕਿਰਪਾ ਵਸੋ ਮੇਰੇ ਹਿਰਦੇ ਹੋਏ ਸਹਾਈਆ ਕਰ ਕਿਰਪਾ ਵਸੋ ਮੇਰੇ ਹਿਰਦੇ ਹੋਏ ਸਹਾਈਆ ਮਨ ਮਹਿਰਾ ਮਹਿਰਾ ਨਾਮ ਜਾਪ ਮਨ ਮਹਿਰਾ ਨਾਮ ਜਾਪ ਰਾਮ
ਰਹਾ ਨਾਮਾ ਜਾਪ
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਜੁੜ ਬੈਠੀ ਸਾਧ ਸੰਗਤ ਜੀ, ਆਪ ਜੀ ਵਡਭਾਗੇ ਹੋ ਜੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੈਠ ਕੇ ਗੁਰਬਾਣੀ ਕੀਰਤਨ ਦਾ ਆਨੰਦ ਮਾਣ ਰਹੇ ਹੋ। ਗੁਰੂ ਸਾਹਿਬ ਫਰਮਾਉਂਦੇ ਨੇ, ਹਰ ਕੀਰਤਨ ਸੁਣੇ, ਹਰ ਕੀਰਤਨ ਗਾਵੇ ਤਿਸ ਜਨ ਦੁੱਖ ਨਿਕ ਨਹੀਂ ਆਵੇ। ਸੋ ਇੰਨੀ ਮਹਾਨਤਾ ਹੈ ਕਿ ਜੋ ਵੀ ਪਿਆਰ ਦੇ ਨਾਲ, ਭਾਵਨਾ ਦੇ ਨਾਲ, ਸ਼ਰਧਾ ਦੇ ਨਾਲ ਗੁਰਬਾਣੀ ਕੀਰਤਨ ਕਰਦਾ ਹੈ ਜਾਂ ਸੁਣਦਾ ਹੈ, ਕੋਈ ਦੁੱਖ ਉਸਦੇ ਲਾਗੇ ਨਹੀਂ ਆਉਂਦਾ। ਕਲਯੁੱਗ ਮੈਂ ਹੈ ਕੀਰਤਨ ਪ੍ਰਧਾਨ, ਗੁਰਮੁਖ ਜੀ ਪੀ ਲਾਏ ਧਿਆਨ। ਸੋ ਇਸ ਕਲਯੁੱਗ ਦੇ ਘੋਰ ਸਮੇਂ ਦੇ ਵਿੱਚ ਗੁਰੂ ਸਾਹਿਬ ਨੇ ਕੀਰਤਨ ਨੂੰ ਮਹਾਨਤਾ ਦਿੱਤੀ ਹੈ। ਸੋ ਆਪਾਂ ਸਾਰੇ ਅੱਜ 550 ਸਾਲਾਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ। ਸੋ ਉਹਨਾਂ ਨੇ ਹੀ ਇਹ ਕੀਰਤਨ ਦੀ ਪ੍ਰਥਾ ਸ਼ੁਰੂ ਕੀਤੀ ਸੀ। ਗੁਰੂ ਸਾਹਿਬ ਨੇ ਉਹਨਾਂ ਨੇ ਆਪ ਕੀਰਤਨ ਕੀਤਾ ਅਤੇ ਸੰਗਤਾਂ ਨੂੰ ਹੁਕਮ ਕੀਤਾ ਕਿ ਤੁਸੀਂ ਵੀ ਕੀਰਤਨ ਕਰੋ, ਉਸ ਅਕਾਲ ਪੁਰਖ ਦੇ ਗੁਣਾਂ ਨੂੰ ਗਾਇਨ ਕਰੋ। ਸੋ ਮੈਂ ਧੰਨਵਾਦੀ ਹਾਂ ਸਮੂਹ ਪ੍ਰਬੰਧਕਾਂ ਦਾ, ਜਿਨ੍ਹਾਂ ਨੇ ਬਹੁਤ ਹੀ ਸੋਹਣਾ ਉਪਰਾਲਾ ਕੀਤਾ ਹੈ, 550 ਸਾਲਾਂ ਮਨਾਉਣਾ ਕੀਤਾ ਹੈ। ਸੋ ਸਤਿ ਸੰਗਤ ਜੀਓ, ਇਹ 550 ਸਾਲਾਂ ਜੋ ਆਪਾਂ ਮਨਾ ਰਹੇ ਹਾਂ, ਇਹ ਕੇਵਲ ਇੱਥੋਂ ਤੱਕ ਸੀਮਿਤ ਨਹੀਂ ਰਹਿਣਾ ਕਿ ਆਪਾਂ ਕੀਰਤਨ ਦਰਬਾਰ ਕਰਵਾ ਲਿਆ, ਅਸੀਂ ਕੀਰਤਨ ਕਰ ਗਏ, ਤੁਸੀਂ ਸੁਣ ਕੇ ਘਰਾਂ ਨੂੰ ਚਲੇ ਗਏ। ਸੋ ਇਸ 'ਤੇ ਅਮਲ ਵੀ ਕਰਨਾ ਹੈ। ਸੋ ਗੁਰੂ ਸਾਹਿਬ ਨੇ ਜੋ ਸਾਨੂੰ ਸਿਧਾਂਤ ਦਿੱਤਾ ਹੈ, ਜੋ ਸਾਨੂੰ ਸਿੱਖਿਆ ਦਿੱਤੀ ਹੈ, ਕਿਰਤ ਕਰਨੀ, ਨਾਮ ਜਪਣਾ ਅਤੇ ਵੰਡ ਕੇ ਛਕਣਾ, ਇਸ ਦੇ ਧਾਰਨੀ ਵੀ ਹੋਈ ਹੈ। ਲੇਕਿਨ ਮੈਨੂੰ ਲੱਗਦਾ ਅਸੀਂ ਕਿਤੇ ਨਾ ਕਿਤੇ ਭੁੱਲ ਗਏ ਹਾਂ। ਕਿਰਤ ਕਰਨੀ ਸਭ ਤੋਂ ਮੁੱਢਲਾ ਜਿਹੜਾ ਫਰਜ਼ ਹੈ ਸਿੱਖ ਦਾ, ਉਹ ਹੈ ਕਿਰਤ ਕਰਨਾ। ਹਮੇਸ਼ਾ ਕਿਰਤ ਕਰਨੀ, ਮਿਹਨਤ ਕਰਨੀ। ਸੋ ਮਿਹਨਤ ਕਰਕੇ ਉਹਦੇ ਨਾਲ ਸਿਮਰਨ ਕਰਨਾ, ਉਸ ਅਕਾਲ ਪੁਰਖ ਦਾ ਸ਼ੁਕਰਾਨਾ ਕਰਨਾ ਜਿਸ ਨੇ ਸਾਨੂੰ ਇਸ ਦੁਨੀਆ ਵਿੱਚ ਭੇਜਿਆ ਹੈ। ਵੰਡ ਕੇ ਛਕਣ ਦਾ ਭਾਵ ਹੈ ਕਿ ਗਰੀਬਾਂ ਦੀ, ਲੋੜਵੰਦਾਂ ਦੀ ਸਹਾਇਤਾ ਕਰਨੀ। ਸੋ ਜੇ ਕਿਸੇ ਦੇ ਕੋਲ ਬਹੁਤ ਜ਼ਿਆਦਾ ਪੈਸਾ ਹੈ, ਉਸ ਦਾ ਫਰਜ਼ ਬਣਦਾ ਹੈ ਕਿ ਉਹ ਲੋੜਵੰਦਾਂ ਦੀ, ਗਰੀਬਾਂ ਦੀ ਸਹਾਇਤਾ ਕਰੇ। ਜੇ ਕਿਸੇ ਦਾ ਬੱਚਾ ਨਹੀਂ ਪੜ੍ਹ ਸਕਦਾ ਤਾਂ ਉਸਦੀ ਪੜ੍ਹਾਈ 'ਤੇ ਖਰਚਾ ਕਰ ਦੇਵੇ, ਕਿਸੇ ਦੀ ਬੱਚੀ ਦੀ ਸ਼ਾਦੀ ਹੈ ਉਸਦੀ ਹੈਲਪ ਕਰ ਦੇਵੇ। ਸੋ ਜਿੱਥੇ ਵੀ ਗੁਰੂ ਘਰਾਂ 'ਚ ਜਿਸ ਵੀ ਚੀਜ਼ ਦੀ ਲੋੜ ਹੋਵੇ ਉਹ ਚੀਜ਼ ਦੇਵੇ। ਸੋ ਅਸੀਂ ਫਾਲਤੂ ਖਰਚਾ ਬੜਾ ਕਰਦੇ, ਸਾਡਾ ਸਮਾਜ ਬਹੁਤ ਹੀ ਫਾਲਤੂ ਖਰਚੇ ਕਰਦੇ ਹਨ। ਸੋ ਇਹ ਆਪਾਂ ਅੱਜ ਸਿੱਖ ਕੇ ਜਾਣਾ ਹੈ ਕਿ ਫਾਲਤੂ ਖਰਚੇ ਨਹੀਂ ਕਰਨੇ। ਸੋ ਆਪਾਂ ਸਾਰਿਆਂ ਨੂੰ ਪਤਾ ਕਿ ਆਪਾਂ ਕਿੱਥੇ ਕਿੱਥੇ ਫਾਲਤੂ ਖਰਚੇ ਕਰਦੇ ਹਾਂ। ਸੋ ਉਸ ਨੂੰ ਖਤਮ ਕਰੀਏ, ਫਾਲਤੂ ਖਰਚੇ ਨਹੀਂ ਕਰਨੇ, ਕਿਰਤ ਕਰਨੀ, ਨਾਮ ਜਪਣਾ, ਵੰਡ ਕੇ ਛਕਣਾ। ਇਹ ਜੋ ਉਪਦੇਸ਼ ਸਾਨੂੰ ਗੁਰੂ ਸਾਹਿਬ ਨੇ ਦਿੱਤਾ ਹੈ, ਇਸ ਨੂੰ ਆਪਾਂ ਗ੍ਰਹਿਣ ਕਰੀਏ ਤਾਂ ਹੀ ਸਾਡਾ ਜਿਹੜਾ 550 ਸਾਲਾਂ ਇਹ ਸਫਲਾ ਹੋਵੇਗਾ। ਸੋ ਆਓ ਇੱਕ ਸ਼ਬਦ ਹੋਰ ਪੜ੍ਹ ਕੇ ਫਿਰ ਆਪਾਂ ਸਮਾਪਤੀ ਕਰਨੀ ਹੈ। ਸੋ ਆਪਾਂ ਇਹ ਸਾਰਿਆਂ ਨੇ ਰਲ ਮਿਲ ਕੇ ਸ਼ਬਦ ਪੜ੍ਹਨਾ ਹੈ। ਘਰ ਸੁੱਖ ਵਸਿਆ ਬਾਹਰ ਸੁੱਖ ਪਾਇਆ, ਕਹੋ ਨਾਨਕ ਗੁਰਮੰਤਰ ਦ੍ਰਿੜਾਇਆ।
ਘਰ ਸੁਖ ਵਸਿਆ ਬਾਹਰ ਸੁਖ ਪਾਇਆ ਘਰ ਸੁਖ ਵਸਿਆ ਸਾਰੇ ਪੜੋ ਬਾਹਰ ਸੁਖ ਪਾਇਆ ਘਰ ਸੁਖ ਵਸਿਆ ਬਾਹਰ ਸੁਖ ਪਾਇਆ ਘਰ ਸੁਖ ਵਸਿਆ ਸੁਖ ਪਾਇਆ ਹਰ ਸੁਖ ਵਸੇ ਬਾਹਰ ਸੁਖ ਪਾਇਆ ਹਰ ਸੁਖ ਵਸੇ ਕਹ ਨਾਨਕ ਗੁਰ ਮੰਤਰ ਦ੍ਰਿੜਾਇਆ ਸਾਰੇ ਕਿਰਪਾ ਕਰੋ ਕਹ ਨਾਨਕ
ਇਤਨੀ ਸੇਵਾ ਪ੍ਰਵਾਨ ਕਰਨੀ ਜੀ, ਕੀਰਤਨ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਕਰ ਦੇਣੀ, ਆਪ ਸਮੂਹ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ, ਕੋਟਾਨਕੋਟ ਧੰਨਵਾਦ ਸਾਹਿਬ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਨ੍ਹਾਂ ਦੀ ਅਪਾਰ ਬਖਸ਼ਿਸ਼ ਰਿਹਤ ਹੋਈ, ਆਪਾਂ ਸਾਰਿਆਂ ਨੂੰ ਇਸ ਸੁਭਾਗਾ ਸਮੇਂ ਪ੍ਰਾਪਤ ਹੋਇਆ। ਗੁਰੂ ਸਾਹਿਬ ਫਰਮਾਉਂਦੇ ਨੇ, ਹਰ ਗੁਣ ਪੜ੍ਹੀਏ, ਹਰ ਗੁਣ ਗੁਣੀਏ, ਹਰ ਹਰ ਨਾਮ ਕਥਾ ਨਿਤ ਸੁਣੀਏ, ਮਿਲ ਸਤ ਸੰਗਤ ਹਰ ਗੁਣ ਗਾਏ, ਜਗ ਭਉ ਜਲ ਦੁੱਤਰ ਤਰੀਏ ਜੀ। ਸੋ ਸੰਗਤ ਵਿੱਚ ਮਿਲ ਬੈਠ ਕੇ ਅਕਾਲ ਪੁਰਖ ਦੇ ਗੁਣਾਂ ਨੂੰ ਸੁਣਨਾ ਅਤੇ ਗਾਉਣਾ, ਸੋ ਇਹ ਬੜਾ ਵੱਡਾ ਮਹਾਤਮ ਹੈ। ਸੋ ਜੋ ਸਾਨੂੰ ਮਨੁੱਖਾ ਜਨਮ ਮਿਲਿਆ ਹੈ, ਸੋ ਇਸ ਦਾ ਪਾਰ ਉਤਾਰਾ ਹੋ ਜਾਵੇਗਾ ਜੇ ਅਸੀਂ ਗੁਰੂ ਚਰਨ ਦਾ ਬੁਰਾ ਹਾਲ ਕਰ ਦਿੰਦੇ, ਉਹ ਦਰਖਤ ਵਿਚਾਰਾ ਸੜ ਜਾਂਦਾ। ਸੋ ਇਸ ਗੱਲ ਇਹਨਾਂ ਗੱਲਾਂ ਤੋਂ ਸਾਨੂੰ ਗੁਰੂ ਨਾਨਕ ਸਾਹਿਬ ਨੇ ਕੱਢਿਆ ਸੀ ਵਹਿਮਾਂ ਭਰਮਾਂ ਤੋਂ, ਲੇਕਿਨ ਫਿਰ ਅਸੀਂ ਵਹਿਮਾਂ ਭਰਮਾਂ ਦੇ ਵਿੱਚ ਫਸ ਗਏ ਹਾਂ। ਸੋ ਵਹਿਮਾਂ ਭਰਮਾਂ ਤੋਂ ਨਿਕਲ ਕੇ ਗੁਰੂ ਵਾਲੇ ਬਣੀਏ, ਗੁਰੂ ਚਰਨਾਂ ਨਾਲ ਜੁੜੀਏ। ਸੋ ਮੈਂ ਪ੍ਰਬੰਧਕਾਂ ਦਾ, ਪਿੰਡ ਡੇਰੀਵਾਲ ਦੇ ਸਮੂਹ ਪ੍ਰਬੰਧਕਾਂ ਦਾ, ਜਿਨ੍ਹਾਂ ਨੇ ਬਹੁਤ ਸੋਹਣਾ ਉਪਰਾਲਾ ਕੀਤਾ, ਉਹਨਾਂ ਦਾ ਮੈਂ ਧੰਨਵਾਦੀ ਹਾਂ, ਜਿਨ੍ਹਾਂ ਦੇ ਉਪਰਾਲੇ ਦੇ ਨਾਲ ਆਪ ਸਮੂਹ ਸੰਗਤਾਂ ਦੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ। ਸਾਰਿਆਂ ਦਾ ਧੰਨਵਾਦ। ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਭਾਈ ਤਾਰ ਬਲਬੀਰ ਸਿੰਘ ਜੀ, ਹਜ਼ੂਰੀ ਰਾਗੀ, ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ। ਉਹਨਾਂ ਨੇ ਬੜਾ ਸੋਹਣਾ ਕੀਰਤਨ ਕੀਤਾ, ਇਵੇਂ ਮਹਿਸੂਸ ਹੋ ਰਿਹਾ ਸੀ ਜਿਵੇਂ ਦਰਬਾਰ ਸਾਹਿਬ ਦੀ ਚ ਬੈਠੇ ਹੋਈਏ, ਗੁਰੂ ਦੀ ਹਜ਼ੂਰੀ 'ਚ ਬੈਠੇ ਹੋਈਏ। ਉਹਨਾਂ ਦਾ ਇੱਥੇ ਆਉਣ 'ਤੇ ਬਹੁਤ ਬਹੁਤ ਧੰਨਵਾਦ। ਕੱਲ੍ਹ ਨੂੰ ਵੀ ਹਜ਼ੂਰੀ ਰਾਗੀ ਭਾਈ ਜਬਰਤੋੜ ਸਿੰਘ ਜੀ, ਉਹ ਵੀ ਪਹੁੰਚ ਰਹੇ ਨੇ ਕੱਲ੍ਹ ਨੂੰ, ਕਿਉਂਕਿ ਦਰਬਾਰ ਸਾਹਿਬ ਤੋਂ ਦੇ ਹਜ਼ੂਰੀ ਰਾਗੀ ਨੇ, ਉਹ ਵੀ ਉਹਨਾਂ ਨੇ ਵੀ ਕੱਲ੍ਹ ਨੂੰ ਪਹੁੰਚਣਾ, ਉਹਨਾਂ ਵੀ ਹਾਜ਼ਰੀ ਭਰਨੀ ਹੈ। ਸੋ ਸਾਧ ਸੰਗਤ ਜੀ, ਟਾਈਮ ਨਾਲ ਆਇਆ ਕਰੋ, ਲਾਹ ਲਿਆ ਕਰੋ, ਕਿਉਂਕਿ ਇਹ ਲਾਹ ਕਿਤੇ ਕਦੇ ਕਦਾਈਂ ਕਿਤੇ ਮਿਲਦਾ, ਕਿਤੇ ਮੌਕਾ ਮਿਲਦਾ। ਸੋ ਟਾਈਮ ਨਾਲ ਆਇਆ ਕਰੋ, ਅੱਧਾ ਸਮਾਂ ਜਿਹੜਾ ਵਾ ਉਹ ਉਦੋਂ ਪੰਡਾਲ ਖਾਲੀ ਸੀ,
ਸੋ ਸੰਗਤ ਜੀ ਟਾਈਮ ਨਾਲ ਆਓ ਤੇ ਲਾਭ ਪ੍ਰਾਪਤ ਕਰੋ। ਸੋ ਭਾਈ ਸਾਹਿਬ ਭਾਈ ਗੁਰਵਿੰਦਰ ਸਿੰਘ ਜੀ ਰਤਕ ਹਰਿਆਣੇ ਤੋਂ ਜੀਂਦ ਤੋਂ ਸਾਡੇ ਕੋਲ ਪਹੁੰਚ ਗਏ ਆ ਤੇ ਅਸੀਂ ਇੱਥੋਂ ਬਿਸਤਰਿਆਂ ਤੋਂ ਚੁੱਕ ਉੱਠ ਕੇ ਤੇ ਇੱਥੇ ਨਹੀਂ ਪਹੁੰਚੇ, ਘਰਾਂ 'ਚੋਂ ਇੱਥੇ ਨਹੀਂ ਆ ਸਕੇ, ਕਿਉਂਕਿ ਅੱਜ ਤਾਂ ਲੰਗਰ ਵੀ ਨਹੀਂ ਪਕਾਉਣਾ, ਲੰਗਰ ਵੀ ਇੱਥੇ ਪੰਗਤ 'ਚ ਬਹਿ ਕੇ ਛਕਣਾ ਹੈ। ਸੋ ਟਾਈਮ ਨਾਲ ਆਇਆ ਕਰੋ। ਦੁਬਾਰਾ ਫਿਰ ਬੇਨਤੀ ਹੈ ਕਿ ਬੱਚਿਆਂ 'ਤੇ ਥੋੜ੍ਹਾ ਜਿਹਾ ਜਿਹੜਾ ਆ ਉਹ ਕੰਟਰੋਲ ਰੱਖੋ ਅਤੇ ਬੱਚੇ ਨੂੰ ਵੀ ਸਾਂਭ ਸੰਭਾਲ ਕਰੋ। ਬੱਚੇ ਬੜਾ ਪਿਛਲੇ ਪਾਸੇ ਰੌਲਾ, ਪੰਡਾਲ ਤੋਂ ਵੀ ਪਿਛਲੇ ਪਾਸੇ ਚੱਲ ਜਾਂਦੇ। ਇੱਕ ਦੋ ਸਿਆਣੇ ਪ੍ਰਬੰਧਕ ਵਿਜਣਾ ਨੂੰ ਬੇਨਤੀ ਆ ਕਿ ਉਹ ਪਿਛਲੇ ਪਾਸੇ ਚੱਲ ਜਾਣ, ਉੱਥੋਂ ਆਵਾਜ਼ ਬੜੀ ਆਉਂਦੀ ਬੱਚਿਆਂ ਦੀ, ਉਹਨਾਂ ਬੱਚਿਆਂ ਨੂੰ ਜਿਹੜਾ ਵਾ ਉਹ ਡੱਕਿਆ ਜਾਏ ਅਤੇ ਉਹ ਬੱਚੇ ਜਿਹੜੇ ਆ ਉਹਨਾਂ ਨੂੰ ਕਹੋ